ਕਦਮ ਇੱਕ ਤਰੀਕ ਤੋਂ 7 ਤਰੀਕ ਤੱਕ ਪੂਰੇ ਪੰਜਾਬ ਦੇ ਅੰਦਰ ਚਿੱਟੇ ਦੇ ਵਿਰੁੱਧ ਕਾਲਾ ਹਫ਼ਤਾ। 7 ਤਰੀਕ ਤੱਕ ਕਿਉਂ? ਮੈਂ ਇਸ ਕਰਕੇ ਪੰਜਾਬ ਦੇ ਹਰ ਕਸਬੇ, ਸ਼ਹਿਰ, ਪਿੰਡ, ਵੱਡੇ ਸਬ ਡਿਵੀਜ਼ਨਾਂ ਦੇ ਅੰਦਰ ਜਾ ਕੇ ਸੰਗਤ ਨੂੰ ਅਪੀਲ, ਨੌਜਵਾਨ ਸਾਥੀਆਂ ਨੂੰ ਇੱਕ ਸੁਜੈਸ਼ਨ ਵੀ, ਜੇ 7 ਤਰੀਕ ਤੋਂ ਬਾਅਦ ਆਪਾਂ ਖਾਮੋਸ਼ ਹੋ ਗਏ ਤਾਂ ਫਿਰ ਇਹ ਚਿੱਟਾ ਖਤਮ ਨਹੀਂ ਹੋਣਾ। ਜੇ ਸਰਕਾਰ ਦੇ ਪੁਲਿਸ ਨੇ ਚਿੱਟਾ ਖਤਮ ਕਰਨਾ ਹੁੰਦਾ ਤਾਂ ਦਿਨ ਪ੍ਰਤੀ ਦਿਨ ਪੰਜਾਬ ਦੇ ਅੰਦਰ ਚਿੱਟਾ ਵੱਧਦਾ ਹੀ ਨਾ। ਸੋ ਸਮਾਜ ਇਕੱਠਾ ਹੋਇਆ, ਪੰਜਾਬੀ ਇਕੱਠੇ ਹੋਏ ਆ, ਆਪਣੇ ਰਾਜਨੀਤਿਕ ਮਤਭੇਦ ਛੱਡ ਕੇ ਪਲੇਟਫਾਰਮ 'ਤੇ ਇਕੱਠੇ ਹੋਏ ਆ। ਸੋ ਅੱਜ ਸਮਾਜਿਕ ਏਕਤਾ ਤੋਂ ਡਰਦਿਆਂ ਸਰਕਾਰ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕੀ ਆ। ਔਰ ਸਰਕਾਰ ਨੇ ਇਸ ਘਬਰਾਹਟ ਦੇ ਵਿੱਚ ਆ ਕੇ ਤੁਰੰਤ ਮੁੱਖ ਮੰਤਰੀ ਨੇ ਕੈਬਨਿਟ ਦੀ ਮੀਟਿੰਗ ਸੱਦੀ। ਕੈਬਨਿਟ ਦੀ ਮੀਟਿੰਗ ਸੱਦ ਕੇ ਸਜਾਏ ਮੌਤ ਚਿੱਟਾ ਤਸਕਰ ਨੂੰ, ਜਦਕਿ ਪੰਜਾਬ ਸਰਕਾਰ ਅਤੇ ਸੂਬੇ ਦੀ ਅਸੈਂਬਲੀ ਜੀ ਦਾ ਮੈਂ ਵੀ ਮੈਂਬਰ ਹਾਂ, ਅਧਿਕਾਰ ਨਹੀਂ ਚਿੱਟੇ ਦੇ ਕਾਰੋਬਾਰੀ ਨੂੰ ਸਜਾਏ ਮੌਤ ਲੋਕ ਸਭਾ ਦਾ, ਕੇਂਦਰ ਦਾ ਅਧਿਕਾਰ ਕੀਤਾ ਦਾ। ਸਾਡੀ ਸਰਕਾਰ ਨੇ ਇਹ ਕਿਉਂ ਚਾਲ ਚੱਲੀ ਹੈ? ਉਸ ਚਾਲ ਦਾ, ਉਸ ਸਾਜਿਸ਼ ਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਉਹ ਇਹ ਆ ਕਿ ਜਿਹੜੇ ਲੋਕ ਇਕੱਠੇ ਹੋਏ ਆ ਅਤੇ ਇਹ ਇਕੱਠ ਨੂੰ ਖੇਰੂੰ ਖੇਰੂੰ ਕਰਦੀ ਹੈ। ਜਿਹੜਾ ਲੋਕਾਂ ਦਾ ਗੁੱਸਾ ਸੜਕਾਂ 'ਤੇ ਆਇਆ, ਇਸ ਗੁੱਸੇ ਨੂੰ ਸ਼ਾਂਤ ਕਰਦੀ ਹੈ ਤਾਂ ਜੋ ਪੰਜਾਬ ਦੇ ਅੰਦਰ ਉਹੀ ਦੁਬਾਰਾ ਦੌਰ ਜਿਹੜਾ ਚਿੱਟੇ ਦਾ ਲੰਬੇ ਅਰਸੇ ਤੋਂ ਚੱਲਿਆ ਆ ਰਿਹਾ ਉਹ ਨਿਰੰਤਰ ਜਾਰੀ ਰਹੇ। ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਰਿਕੁਐਸਟ ਕਰਾਂਗੇ ਵੀ ਤੁਸੀਂ 4 ਹਫ਼ਤਿਆਂ ਦੀ ਸਹੁੰ ਚੁੱਕੀ ਸੀ ਪਵਿੱਤਰ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ, ਅਤੇ ਅੱਜ ਤੁਸੀਂ ਸਾਜ਼ਿਸ਼ਾਂ ਕਰ ਰਹੇ ਹੋ। ਜੇ ਲੋਕ ਇਕੱਠੇ ਹੋ ਗਏ, ਸਰਕਾਰ ਨਿਰੰਕੁਸ਼ ਹੋ ਗਈ, ਪੁਲਿਸ ਆਪਣੀ ਕਾਰਵਾਈ ਤੋਂ ਭੱਜ ਗਈ, ਚਿੱਟਾ ਤਸਕਰਾਂ ਦੇ ਨਾਲ ਰਲ ਗਈ ਪੁਲਿਸ, ਅਤੇ ਅੱਜ ਤੁਸੀਂ ਕੀ ਕਰਦੇ ਹੋ ਕਿ ਲੋਕਾਂ ਦਾ ਜਿਹੜਾ ਅੰਦੋਲਨ ਆ ਇਹਨੂੰ ਖਤਮ ਕਰ ਦਈਏ। ਸੋ ਮੈਂ ਪੰਜਾਬ ਦੇ ਯਤਨ ਕਰੂੰਗਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਸਬ ਡਿਵੀਜ਼ਨਾਂ ਦੇ ਜਾ ਕੇ ਨੌਜਵਾਨ ਸਾਥੀਆਂ ਨੂੰ ਕਹਾਂਗੀ ਜਿਹੜੀ ਸਾਡੀ ਸਮਾਜਿਕ ਏਕਤਾ ਹੋਈ ਆ, ਨਸ਼ਿਆਂ ਦੇ ਬਰਖਿਲਾਫ਼ ਵੋਟ ਜਿਹਨੂੰ ਮਰਜ਼ੀ ਪਾ ਦਿਓ, ਕੋਈ ਦਿੱਕਤ ਨਹੀਂ, ਬਟ ਅਸੀਂ ਸਮਾਜਿਕ ਏਕਤਾ ਦੇ ਵਿੱਚ ਇੱਕ ਮਾਲਾ ਦੇ ਵਿੱਚ ਸਟਰੋਂਗ ਹੋ ਕੇ ਜਿਹੜਾ ਪੰਜਾਬ ਦੇ ਅੰਦਰ ਪੰਜਾਬ ਦੀ ਪਵਿੱਤਰ ਧਰਤੀ ਨੂੰ ਚਿੱਟੇ ਦਾ ਕਲੰਕ ਕਲੰਕਿਤ ਕਰ ਰਿਹਾ ਉਹਨੂੰ ਖਤਮ ਕਰਾਂਗੇ। ਮੈਂ ਅੱਜ ਤੋਂ, ਮੇਰਾ ਖਿਆਲ 4-5 ਮਹੀਨੇ ਪਹਿਲਾਂ ਹੋਮ ਸੈਕਟਰੀ ਨੂੰ ਇੱਕ ਚਿੱਠੀ ਲਿਖੀ ਸੀ ਜਿੱਦਣ ਇਹਨਾਂ ਨੇ ਅਸਲਾ ਧਾਰਕਾਂ ਨੂੰ ਜ਼ਰੂਰੀ ਲਾਜ਼ਮੀ ਕੀਤਾ ਸੀ ਵੀ ਤੁਸੀਂ ਡੋਪ ਟੈਸਟ ਕਰਾ ਕੇ ਲਿਆਓ, ਕਿਸੇ ਨੇ ਨਵਾਂ ਲਾਇਸੈਂਸ ਬਣਾਉਣਾ, ਕਿਸੇ ਨੇ ਅਸਲਾ ਲਾਇਸੈਂਸ ਰਿਨਿਊ ਕਰਾਉਣਾ, ਅਤੇ ਮੈਂ ਹੋਮ ਸੈਕਟਰੀ ਨੂੰ ਚਿੱਠੀ ਲਿਖ ਕੇ ਗਿਆ ਸੀ ਵੀ ਤੁਸੀਂ ਪਹਿਲਾਂ ਆਪਣੀ ਪੁਲਿਸ ਫੋਰਸ ਦਾ ਡੋਪ ਟੈਸਟ ਕਰਾਓ, 50% ਤੋਂ ਵੱਧ ਤੁਹਾਡੇ ਪੁਲਿਸ ਦੇ ਮੁਲਾਜ਼ਮ ਚਿੱਟੇ ਦੇ ਆਦੀ ਹੋਏ ਹੋਏ ਆ, ਨਸ਼ਾ ਲੈ ਰਹੇ ਆ, ਅਤੇ ਹੁਣ ਜਿੰਨੇ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆ ਜਾਣ ਸਰਕਾਰੀ ਮੁਲਾਜ਼ਮ ਪੁਲਸੀਏ, ਉਹਨਾਂ ਨੂੰ ਤੁਰੰਤ ਉਹਨਾਂ ਦੀਆਂ ਸੇਵਾਵਾਂ ਤੋਂ ਬਰਖਾਸਤ ਕਰਨਾ ਚਾਹੀਦਾ। ਉਹਦੀ ਜਗ੍ਹਾ ਜਿਹੜਾ ਸਾਡਾ ਬੇਰੁਜ਼ਗਾਰ ਯੂਥ ਤੁਰਿਆ ਫਿਰਦਾ ਹੱਥਾਂ 'ਚ ਡਿਪਲੋਮੇ ਡਿਗਰੀਆਂ ਫੜ ਕੇ, ਉਹਨਾਂ ਨੂੰ ਸਰਕਾਰੀ ਨੌਕਰੀਆਂ 'ਤੇ ਲਾਉਣਾ ਚਾਹੀਦਾ। ਮਤਲਬ ਕਿ ਇੱਕ ਸਖ਼ਤ ਮੈਸੇਜ ਜਾਵੇ ਕਿ ਜਿਹੜਾ ਸਰਕਾਰੀ ਸੇਵਾ ਦੇ ਦੌਰਾਨ ਕੋਈ ਅਡਿਕਟ ਹੋ ਗਿਆ, ਨਸ਼ੇ ਦਾ ਸੇਵਨ ਕਰਦਾ, ਸਰਕਾਰ ਨੂੰ ਬਰਦਾਸ਼ਤ ਨਹੀਂ ਕਰੋ। ਹੈਲਪਲਾਈਨ ਨੰਬਰ 9375-9734, 3 ਦਿਨ ਦੇ ਵਿੱਚ 2000 ਤੋਂ ਵੱਧ ਚਿੱਟਾ ਤਸਕਰਾਂ ਦੀ ਸ਼ਿਕਾਇਤ ਆਈ ਹੈ, ਬਾਏ ਨੇਮ ਸਮੇਤ ਐਡਰੈਸ, ਅਤੇ ਮੈਂ ਉਹ ਸਾਰੀਆਂ ਸ਼ਿਕਾਇਤਾਂ ਮੁੱਖ ਮੰਤਰੀ ਜੀ ਦੇ ਦਫ਼ਤਰ ਆਪ ਜਾ ਕੇ ਦੇ ਕੇ ਆਇਆ, ਇੱਕ ਕਾਪੀ SPF ਦੇ ਦਫ਼ਤਰ ਦੇ ਕੇ ਆਇਆ। ਅਗਲੇ ਮੰਗਲਵਾਰ ਜਿੰਨੀਆਂ ਸ਼ਿਕਾਇਤਾਂ ਹੋਣਗੀਆਂ ਫਿਰ ਦੇਣ ਜਾਊਂਗਾ, ਅਤੇ ਪਹਿਲਾਂ ਦਿੱਤੀਆਂ ਸ਼ਿਕਾਇਤਾਂ ਦੀ ਪੁੱਛਦੱਸ ਕਰਕੇ ਆਊਂਗਾ। ਭਾਈ ਕੀ ਕੀਤਾ ਤੁਸੀਂ? ਕਿਉਂਕਿ ਲੋਕ ਜਿਹੜੇ ਸ਼ਿਕਾਇਤ ਕਰਤਾ ਦਲੇਰ ਪੰਜਾਬੀ ਆ, ਉਹ ਕਹਿੰਦੇ ਜਦੋਂ ਅਸੀਂ ਥਾਣੇ ਸ਼ਿਕਾਇਤ ਦੇਣ ਜਾਂਦੇ ਹਾਂ, ਥਾਣੇ ਬਾਹਰ ਨਿਕਲਦੇ ਹਾਂ ਅਤੇ ਉਹ ਜਿਹਦੇ ਖਿਲਾਫ਼ ਦੀ ਦਰਖਾਸਤ ਦਿੱਤੀ ਹੁੰਦੀ ਹੈ, ਸ਼ਿਕਾਇਤ ਕੀਤੀ ਹੁੰਦੀ ਆ, ਉਹਨੂੰ ਪਹਿਲਾਂ ਹੀ ਅੰਦਰੋਂ ਪੁਲਿਸ ਫੋਨ ਕਰ ਦਿੰਦੇ ਆ ਵੀ ਅਲਰਟ ਹੋ ਜਾਵੇ, ਤੇਰੇ ਵਿਰੁੱਧ ਸ਼ਿਕਾਇਤ ਆ ਵੀ ਚੌਂਕੀ 'ਤੇ ਠਾਣਾ ਪੁਲਿਸ।
ਚਿੱਟਾ ਤਸਕਰਾਂ ਦੀ ਸਾਥੀ ਬਣੀ ਹੋਈ ਹੈ। ਇਹ ਸੰਘਰਸ਼ ਇਹ ਸੰਗਠਨ ਨੂੰ ਤੋੜ ਕੇ ਅਸੀਂ 7 ਤਰੀਕ ਤੱਕ ਤਾਂ ਮੈਂ ਪਹਿਲਾਂ ਕਹਿ ਕੇ ਤਾਂ ਯਤਨ ਹੈਗਾ ਵੀ ਅਸੀਂ ਸਾਰੇ ਮੇਨ ਸ਼ਹਿਰਾਂ ਕਸਬਿਆਂ ਤੱਕ ਪਹੁੰਚ ਕਰਕੇ ਇਹਨੂੰ ਕੰਟੀਨਿਊਸਲੀ ਸੋਸ਼ਲ ਮੀਡੀਆ ਸਾਡੇ ਕੋਲ ਇੱਕ ਪਲੇਟਫਾਰਮ ਆ, ਕੋਈ ਨਸ਼ਾ ਤਸਕਰ ਦੀ ਜਾਣਕਾਰੀ ਆ ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿਓ, ਜਿਹੜਾ ਸਾਡਾ ਹੈਲਪਲਾਈਨ ਨੰਬਰ ਆ ਉਹ 'ਤੇ ਜਾਰੀ ਕਰ ਭੇਜ ਦਿਓ ਸਾਨੂੰ। ਕੋਈ ਨੌਜਵਾਨ ਚਿੱਟੇ ਦੇ ਨਾਲ ਤੜਫ ਰਿਹਾ, ਕਿਸੇ ਨੌਜਵਾਨ ਦੀ ਚਿੱਟੇ ਕਾਰਨ ਮੌਤ ਹੁੰਦੀ ਆ, ਅੱਜ ਸਮਾਜਿਕ ਬੇਇੱਜ਼ਤੀ ਮਹਿਸੂਸ ਨਾ ਕਰੋ, ਅੱਜ ਉਹਨੂੰ ਆ ਖੁਲਾਸਾ ਕਰੋ ਕਿ ਆਹ ਨੌਜਵਾਨ ਚਿੱਟੇ ਦੇ ਨਾਲ ਗਿਆ, ਆਹ ਨੌਜਵਾਨ ਚਿੱਟੇ ਦੇ ਨਾਲ ਤੜਫ ਰਿਹਾ, ਤਾਂ ਕਿ ਇਹਦੀ ਸਰਕਾਰ ਕਹਿੰਦੀ ਆ ਵੀ ਅਸੀਂ ਪਾਈਪਲਾਈਨ ਤੋੜਤੀ, ਨਸ਼ਾ ਹੈ ਹੀ ਨਹੀਂ। ਇਹ ਸਰਕਾਰ ਨੂੰ ਅਸੀਂ ਅੰਕੜਾ ਤਾਂ ਦੱਸ ਸਕੀਏ ਨਾ ਕਿ ਆਹ ਚਿੱਟੇ ਦੀਆਂ ਜੂੰਗੀਆਂ ਜਾਗਦੀਆਂ ਤਸਵੀਰਾਂ ਪੰਜਾਬ ਦੇ ਅੰਦਰ ਹੈ। ਸੋ ਅੱਜ ਪੰਜਾਬ ਸਰਕਾਰ ਕੁੰਭਕਰਨੀ ਨੀਂਦ ਤੋਂ ਜਾਗੀ ਨਹੀਂ, ਥੋੜ੍ਹਾ ਜਿਹਾ ਹਿੱਲੀ ਹੈ। ਸੋ ਇਹ ਸਮਾਜਿਕ ਅੰਦੋਲਨ ਸਰਕਾਰ ਨੂੰ ਜਗਾ ਕੇ ਰਹੇਗਾ। ਅਕਾਲੀ ਦਲ ਅਤੇ ਬੀਜੇਪੀ ਵਾਲੇ ਖਾਮੋਸ਼ ਬੈਠੇ ਆ, ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚੋਂ ਨਾਮ ਨਿਹਾਦ ਅਖਬਾਰੀ ਖਬਰ ਲੈਣ ਵਾਸਤੇ ਉਹ ਬਿਆਨ ਦਿੰਦੇ ਆ। ਅਕਾਲੀ ਦਲ ਦੀ ਖਾਮੋਸ਼ੀ ਇਸ ਗੱਲ ਦਾ ਸੰਕੇਤ ਹੈ ਕਿ ਜਿਹੜੇ 10 ਸਾਲ ਅਕਾਲੀ ਭਾਜਪਾ ਦੇ ਰਹੇ ਆ, ਉਹ 10 ਸਾਲਾਂ ਦੇ ਸਮੇਂ ਦੌਰਾਨ ਅਕਾਲੀਆਂ ਨੇ ਪੰਜਾਬ ਦੇ ਅੰਦਰ ਚਿੱਟੇ ਦੀ ਗੰਦਗੀ ਦਾ ਬੂਟਾ ਲਾਇਆ। ਮੈਂ ਅਕਾਲੀ ਦਲ ਜਿਹੜੀ ਸਾਡੇ ਪੁਰਖਿਆਂ ਦੀ ਪਾਰਟੀ ਹੈ, ਜਿਹਦਾ ਸ਼ਾਨਾ ਮੱਤਾ ਇਤਿਹਾਸ ਹੈ, ਜਿਹਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਐਮਰਜੈਂਸੀ ਦੇ ਕਾਲੇ ਦਿਨਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਅਦਾ ਕੀਤਾ ਅਤੇ ਅੱਜ ਬਾਦਲਾਂ ਦੇ ਬਾਪ ਦੀ ਜ਼ਮੀਰ ਬਣ ਗਈ। ਸੋ ਮੈਂ ਅਕਾਲੀ ਦਲ ਨੂੰ ਕਹੂੰਗਾ ਵੀ ਅਕਾਲ ਤਖ਼ਤ ਸਾਹਿਬ ਜਾ ਕੇ ਪੰਜਾਬੀ ਕੌਮ ਤੋਂ ਮਾਫ਼ੀ ਮੰਗੋ, ਪੱਲਾ ਅੱਡ ਕੇ ਮਾਫ਼ੀ ਮੰਗੋ ਅਤੇ ਪਰਨ ਕਰੋ ਕਿ ਅਸੀਂ ਜੋ ਭੁੱਲਾਂ ਪਿਛੋਕੜ ਜੇ ਕੀਤੀਆਂ ਉਹ ਭੁੱਲਾਂ ਦੀ ਖਿਮਾ ਸਾਨੂੰ ਵਾਹਿਗੁਰੂ ਸ਼ਕਤੀ ਬਖਸ਼ਿਸ਼ ਕਰੋ। ਅਸੀਂ ਪੰਜਾਬ ਦੇ ਅੰਦਰ ਜਿਹੜਾ ਸਾਡੇ ਸਮੇਂ ਦੌਰਾਨ ਗੰਦ ਦਾ ਬੂਟਾ ਲੱਗਿਆ, ਉਸ ਬੂਟੇ ਦੇ ਬਰਖਿਲਾਫ਼ ਤੁਰਦੇ ਹਾਂ, ਅਸੀਂ ਵੀ ਉਹਨਾਂ ਨੂੰ ਸਪੋਰਟ ਕਰਾਂਗੇ ਇਸ ਗੱਲ 'ਤੇ।